ਮੈਂ ਪਬਲਿਕ ਤੌਰ ਤੇ ਮੈਨੂੰ ਮਤਲਬ ਪਬਲਿਕ ਤੌਰ ਤੇ ਦੇਖੀਏ ਤਾਂ ਕੋਈ ਵੀ ਇੱਕ ਬੰਦਾ ਇਹੋ ਜਿਹਾ ਨਹੀਂ ਦਿਖਿਆ ਕਿ ਜਿਹੜਾ ਕਿ ਦੁਸ਼ਮਣੀ ਸਮਝਦਾ ਹੋਏ। ਹੁਣ ਕਿਸਾਨਾ ਸਾਹਿਬ ਮੈਂ ਇਸ ਕਰਕੇ ਮੈਂ ਹੁਣ ਪਾਕਿਸਤਾਨ ਦਾ ਫਸਟ ਟਾਈਮ ਮੈਂ ਆਪਣਾ ਪਾਸਪੋਰਟ ਮੈਂ ਪਾਕਿਸਤਾਨ ਨੂੰ ਲਾਇਆ। ਇਹ ਤੋਂ ਬਾਅਦ ਜਾ ਕੇ ਮੈਂ ਕੈਨੇਡਾ ਦਾ ਲਾਉਣਾ ਜੀ। ਹਾਂ ਇਹ ਤੋਂ ਬਾਅਦ ਕੈਨੇਡਾ ਦਾ ਲਾਉਣਾ ਜੀ। ਮੈਂ ਤਾਂ ਵਾਹਗਾ ਬਾਰਡਰ ਦੇ ਅਸੀਂ ਜਦੋਂ ਪਹੁੰਚੇ ਆ ਨਾ ਉੱਥੋਂ ਦੇ ਕੁਛ ਆਦੇ ਮਤਲਬ ਵਿੰਗ ਕਮਾਂਡਰ ਸੀ ਬੰਦੇ ਅਫਸਰ ਉਹ ਅਫਸਰ ਉਹ ਮਤਲਬ ਮੈਂ ਇਹ ਥੋੜ੍ਹੀ ਦਾ ਸੀ परंतु बहुत ही प्यार मुहब्बत नाल हर जगह हर यात्री नू जाके मिलया वेलकम किया उन्हें सब कद मेरे भी फोटो खिचाइया उन्हें कुछ कहता आता किसी किस्म की कोई परेशानी होए उतों ही समझ गए असी पाकिस्तान की तौर तरीके की ने ते की नहीं उतों ही समझ गए। बहुत ही अच्छा लगा जी इन्ना क बच्चे जिन्ना क सोचा नहीं सी सोचे नहीं जाता इन्ना प्यार मुहब्बत तो मतलब सारे जो हर छोटे तो लैके व्डा जो आदमी तक है ना मेरे नाल हुणे थोड़ी देर पहला एक बुजुर्ग मिले सी जफ्फियां पा पा के मिले मैनूं तो उन्हें कविता सुनाईया तो उत्थे उन्होंने अपना सारा एड्रैस दस्या कि जलंधर नकोदर तो अहीं रहिंदे सी उत्थे आ करदे सी उत्थे आ पिंड सी सारा उन्होंने कुछ दस्या। अस्सलाम वालेकुम सत श्री अकाल प्रणाम दोस्तों साढ़े नाल अज मौजूद ने उत्तराखंड तो आए हुए साढ़े चढ़ते पंजाब तो मेहमान इत्थे आया जी गुरपुरब ते ननकाणा साहब की पवित्र धरती से अज एक पिंड पंजाब दा चैनल की टीम के नाल मौजूद आ सी ना को पुछदे कि इत्थे आके इन्हां नूं किहो जिहा लगा जी। सत श्री अकाल जी। सत श्री अकाल जी। अपना नाम दसो जी। बलजिंदर कौर। अच्छा जी। हाँ जी बहुत चंगा लगा बहुत अच्छा लगा। अच्छा। कभी सोचा भी नहीं जिंदगी जी कि जावांगे। अच्छा, हाँ जी पहली बार आए वाहेगुरु ने मेहर की इत्थे दर्शन कराए कुछ बच्चे बहुत कोशिश कर रहे हैं कि तुसी घूमो फिरो जाओ। अच्छा। देखो दर्शन करो गुरुद्वारियां दे इस करके उन्होंने कहण करके सारे कितने दर्शन कर रहे हैं। अपना जो एरिया है किधरली साइड नूं पैंदा जी बाजपुर उधरपुर। यूपी दे विचों ही उत्तराखंड बनिया होया नैनीताल जिला है उहदे नाल जिला उधम सिंह नगर उहदे विच है बाजपुर जिला। अपना की नाम जी। मेरा नाम चत्रपाल सिंह जी। अच्छा जी तुसीं अपने मियां बीवी हो। हाँ जी। हाँ जी पहली बार आए हो। पहली बार आए जी। बहुत ही अच्छा लगा। मौका मिला जी। बहुत ही अच्छा लगा जी इन्ना क बच्चे जिन्ना क सोचा नहीं सी सोचे नहीं जाता इन्ना प्यार मुहब्बत तो मतलब सारे जो हर छोटे तो लैके व्डा जो आदमी तक है ना मेरे नाल हुणे थोड़ी देर पहला एक बुजुर्ग मिले सी जफ्फियां पा पा के मिले मैनूं तो उन्हें कविता सुनाईया तो उत्थे उन्होंने अपना सारा एड्रैस दस्या कि जलंधर नकोदर तो अहीं रहिंदे सी उत्थे आ करदे सी उत्थे आ पिंड सी सारा उन्होंने कुछ दस्या। और कई इहो जिहे मैं बंदे देखे आ बुजुर्ग बंदे कि जिहड़ा अपना पुछदे आ भई साडा फलाणा शहर सी फलाणा दा हैगा सी बुजुर्ग बंदे जिहड़े हैगे आ जिन्हां नूं पता सी उह पुछदे साडे लागे जा कोई तां कोई आया इत्थे दसो कोई आया तां अहीं तां उन्हां नूं मिलणा चाहुंदे आ ऐसे तरह इतने आके बहुत प्यार मिल लिया ऐसा लगता जरा स्वर्ग च आ गए हैं। अच्छा। गुरुद्वारे दर्शन कर करके जगह इस तरह लगता जरा गुरु नानक देव जी इतने खड़े ही आ इस तरह की उन्होंने चरणों नूं अहीं छूण रहे हैं उन्होंने। अच्छा पहले बंदा सोचता भी मैं ननकाणा साहब जाना एक शुरू तो ही ख्वाब हुंदा दिमाग च क्योंकि जन्म स्थान है इत्थे ते तुहाडे दिमाग च की स्केच बनिया सी जदों अखीं देखिया उदों की मतलब फर्क पाया उदों ही सोचदे घरों भी कि पता किस्मत च है या कि नहीं। अच्छा। ते बच्चे कहिंदे सी जाओ तुसीं जाके ते इत्थे आ के ते ऐ लगा कि बहुत ही मतलब चंगा लगा कि तुहाडे बच्चियां ने कहा जाओ। हां जी बच्चे मतलब हुण बाहर चले गए सारे नहीं तां मोस्टली कहिंदे भी नहीं जाणा नहीं नहीं असीं दोनों ही घर च आ तो कहिंदे घूमो फिरो हुण पाकिस्तान जाओ। अच्छा। उत्थे दर्शन करके आओ बच्चों ने बहुत उत्साह किया कि जाओ तुसीं हुण ते ठीक ठाक जे होर बुजुर्ग हो जाओगे अजे भी असीं कहिंदे अहीं लेट हो गए हाँ लेट हो गए भाई लाउणा चाहीदा सी हुण इन्ना नहीं जदों आपां वागे लंघे आ। हाँ जी इत्थे आपां अपने पाकिस्तानी लोकां नूं देखिया हाँ वाघा बार्डर दे असीं जदों पहुंचे आ ना उत्थों दे कुछ आदे मतलब विंग कमांडर सी बंदे अफसर ओ अफसर ओ मतलब मैं एज थोड़ी दा सी परंतु बहुत ही प्यार मुहब्बत नाल हर जगह हर यात्री नूं जाके मिलया वेलकम किया उन्हें सब कद मेरे नाल भी फोटो खिचाइया उन्हें कुछ कहता आता किसी किस्म की कोई परेशानी होए उतों ही समझ गए असी पाकिस्तान की
तौर तरीके की ने ते की नहीं उत्थे ही समझ गए हां तुहानू पता लग गया होना भी सानू कुछ होर दस्या गया दस्या करे है कुछ होर है बस पता की है जिहड़ी आम पब्लिक दे विच प्यार मुहब्बत बहुत है इत्थों दे भी ते उत्थों दी भी ਇਹ ਗੌਰਮੈਂਟਾਂ ਦਾ ਆਪਸ 'ਚ ਜੋ ਕੁਛ ਵੀ ਹੈਗਾ ਐਵੇਂ ਇੱਕ ਹਵਾ ਬਣਾ ਕੇ ਜਿਵੇਂ ਕੋਈ ਕਾ ਕਰਦੇ ਰਹਿੰਦੇ ਕਰਦੇ ਆ ਠੀਕ ਹੈ ਪਰ ਆਪਸ ਵੀ ਪਬਲਿਕ ਦਾ ਕੋਈ ਮਤਲਬ ਦੋਸ਼ ਨਹੀਂ ਹੈ ਪਬਲਿਕ ਦਾ ਕੋਈ ਨਹੀਂ ਦੇਖੋ ਜੀ ਪਬਲਿਕ ਨੂੰ ਆਪਾਂ ਜੋ ਦੱਸਣਾ ਜਿੱਦਾਂ ਗਾਈਡ ਕਰਨਾ ਉਹਦੇ ਉਹਨੇ ਮੁਤਾਬਕ ਉਸ ਰੂਟ 'ਤੇ ਚੜ੍ਹ ਜਾਣਾ ਆ ਜੇ ਆਪਾਂ ਕਹਿਣ ਲੱਗ ਪਈਏ ਨਾ ਵੀ ਪਬਲਿਕ ਯਾਰ ਸਾਡੀ ਇੰਡੀਆ ਦੀ ਪਬਲਿਕ ਜਿਹੜੀ ਉਹ ਸਾਡੇ ਨਾਲ ਬਹੁਤ ਪਿਆਰ ਕਰਦੀ ਸਾਡੇ ਲੋਕਾਂ ਨੇ ਉਸੇ ਢੰਗ ਨਾਲ ਸੋਚਣਾ ਜੇ ਅਗਰ ਆਪਾਂ ਆਪਣੇ ਬੱਚਿਆਂ ਨੂੰ ਦੱਸੀਏ ਯਾਰ ਉਹ ਤਾਂ ਆਪਣੇ ਦੁਸ਼ਮਣ ਆ ਉਹਨਾਂ ਨੇ ਉਸੇ ਨਜ਼ਰ ਨਾਲ ਦੇਖਣਾ ਆ ਔਰ ਵੈਸੇ ਮੇਰੇ ਪਬਲਿਕ ਤੌਰ ਤੇ ਮੈਨੂੰ ਮਤਲਬ ਪਬਲਿਕ ਤੌਰ ਤੇ ਦੇਖੀਏ ਤਾਂ ਕੋਈ ਵੀ ਇੱਕ ਬੰਦਾ ਇਹੋ ਜਿਹਾ ਨਹੀਂ ਦਿਖਿਆ ਕਿ ਜਿਹੜਾ ਕਿ ਦੁਸ਼ਮਣੀ ਸਮਝਦਾ ਹੋਏ ਮਤਲਬ ਜਿਹੜਾ ਸੁਣੀਆਂ ਸੁਣਾਈਆਂ ਗੱਲਾਂ ਆ ਉਨੀ ਦੇਰ ਤੱਕ ਆ ਜਦੋਂ ਤੱਕ ਆਪਾਂ ਇੱਕ ਦੂਜੇ ਨੂੰ ਮਿਲਦੇ ਨਹੀਂ ਮਿਲਦੇ ਨਹੀਂਗੇ ਬਸ ਮਿਲਦੇ ਆ ਤੇ ਫਿਰ ਉਹ ਪਤਾ ਲੱਗ ਜਾਂਦਾ ਵੀ ਨਹੀਂ ਉਹ ਪਤਾ ਵੀ ਹੈ ਤੇ ਵੇਖੋ ਵੇਖੋ ਆਹੀ ਹੁਣ ਮਤਲਬ ਸਾਡੀ 60 ਸਾਲ ਦੀ ਉਮਰ ਹੋ ਚੱਲੀ ਹੈ ਪਰ ਅਸੀਂ ਪਹਿਲਾਂ ਤੋਂ ਆਏ ਨਹੀਂ ਇਹੋ ਹੀ ਗੱਲਾਂ ਸੋਚਦੇ ਰਹੇ ਪਾਕਿਸਤਾਨ ਹਿੰਦੁਸਤਾਨ ਪਾਕਿਸਤਾਨ ਹਿੰਦੁਸਤਾਨ ਤੇ ਪਰੰਤੂ ਵੀ ਕੀ ਹੈ ਕਿ ਇਹ ਜਿਹੜਾ ਹੁਣ ਇੱਥੇ ਆਏ ਹਾਂ ਦੇਖਿਆ ਵੀ ਅਸਲੀਅਤ ਵਿੱਚ ਕੀ ਹੈ ਗਰਾਊਂਡ ਲੈਵਲ ਜੀਰੋ ਗਰਾਊਂਡ ਲੈਵਲ 'ਤੇ ਕੀ ਚੀਜ਼ ਹੈ ਇਸ ਚੀਜ਼ ਨੂੰ ਦੇਖਿਆ ਜਾਂਦਾ ਸਮਝਿਆ ਜਾਂਦਾ ਬੰਦਾ ਵੀ ਕੀ ਚੀਜ਼ ਹੈ ਇੱਕ ਬੰਦਾ ਨਹੀਂ ਮੈਂ ਦੇਖਿਆ ਜਿੰਨੇ ਵੀ ਬੰਦੇ ਦੇ ਨਾਲ ਸਾਡੇ ਸੰਪਰਕ 'ਚ ਆਏ ਆ ਸਾਰੇ ਬਹੁਤ ਪਿਆਰ ਨਾਲ ਬੋਲੇ ਆ ਤੇ ਬੈਠ ਕੇ ਆ ਰਹੇ ਉਹ ਇੰਨਾ ਪਿਆਰ ਕਰ ਰਿਹਾ ਕਿ ਇੱਕ ਇੱਕ ਦੁਕਾਨ ਸਾਨੂੰ ਦਿਖਾ ਰਿਹਾ ਆ ਹਾਂਜੀ ਰਿਕਸ਼ੇ ਦੇ ਉੱਪਰ ਰਿਕਸ਼ੇ ਦਾ ਝੂਟਾ ਵੀ ਲੈ ਰਿਹਾ ਹਾਂਜੀ ਰਿਕਸ਼ੇ ਦਾ ਉਧਰੋਂ ਦੀ ਗੁਰਦੁਆਰੇ ਦਰਸ਼ਨ ਗੁਰਦੁਆਰੇ ਦਰਸ਼ਨ ਕਰਾ ਰਹੇ ਆ ਬਹੁਤ ਘੁਮਾਟੀਆਂ ਦਿੰਦੇ ਆ ਟੱਟਾਂ ਬਹੁਤ ਮਾਰਦੇ ਨਹੀਂ ਨਹੀਂ ਡਰ ਨਹੀਂ ਲੱਗਾ ਬਹੁਤ ਪਿਆਰ ਨਾਲ ਬਹੁਤ ਸਾਰੀ ਚੀਜ਼ ਦਿਖਾ ਰਹੇ ਕਿ ਆ ਦੇਖੋ ਆ ਜੇ ਬਹੁਤ ਆਨੰਦ ਆ ਰਿਹਾ ਪੂਰਾ ਪਾਕਿਸਤਾਨ ਦੇਖ ਲਿਆ ਜਿਹੜਾ ਅਸੀਂ ਘੁੰਮ ਕੇ ਸਰਦਾਰ ਦਾ ਘਰ ਆ ਫਲਾਣੇ ਦਾ ਆ ਇਹਦਾ ਉਹਦਾ ਹੈ ਅਦਲਜੀਤ ਸਿੰਘ ਦਾ ਦੂਜੇ ਦਾ ਸਾਰਾ ਕੁਝ ਮਤਲਬ ਪੂਰੀ ਇੰਟਰੋਡਕਸ਼ਨ ਦਿੱਤੀ ਆ ਯਾਰ ਬੰਦੇ ਨੇ ਬਹੁਤ ਵਧੀਆ ਰਿਹਾ ਬੰਦਾ ਫਿਰ ਹਾਂਜੀ ਬਰਾਏ ਆ ਜੀ ਨਨਕਾਣਾ ਸਾਹਿਬ ਦੀ ਆਵਾਮ ਜਿਹੜੀ ਹੈ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿਉਂਕਿ ਜ਼ਿਆਦਾ ਇੱਥੇ ਆਪਣਾ ਇਹਨਾਂ ਦਾ ਵਾਸਤਾ ਪੈਂਦਾ ਹੈ ਇਮਾਨਦਾਰਾਂ ਨੂੰ ਲਾ ਲਓ ਬਹੁਤ ਵਧੀਆ ਜੀ ਸਾਡੇ ਨਾਲ ਜਿਵੇਂ ਕਈ ਅੱਜ ਤੱਕ ਜੋ ਕੁਛ ਵੀ ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਮਿਲਿਆ ਸੀ ਆ 2-3 ਦਿਨ ਹੋ ਗਏ 6 ਤਰੀਕ ਨੂੰ ਪਹੁੰਚਿਆ ਸੀ 27 ਦਿਨ ਹੋ ਗਿਆ 10 ਤਰੀਕ ਨੂੰ ਆਇਆ ਅਸੀਂ ਵਾਪਸ ਚਲੇ ਜਾਣਾ 15 ਤਰੀਕ ਨੂੰ ਅਤੇ ਜਿੰਨੇ ਦਿਨ ਅੱਜ ਰਹਿਣਾ ਅਤੇ ਇਹਨੂੰ ਇੱਕ ਵੀ ਬੰਦਾ ਸਾਨੂੰ ਅੱਜ ਤੱਕ ਨਹੀਂ ਕੋਈ ਇਹੋ ਜਿਹਾ ਨਹੀਂ ਮਿਲਿਆ ਕਿ ਜਾਂ ਕੋਈ ਗਲਤ ਲਫਜ਼ਾਂ ਵਿੱਚ ਹਾਂ ਕੋਈ ਉਸ ਨਹੀਂ ਬਿਲਕੁਲ ਪਿਆਰ ਮੁਹੱਬਤ ਨਾਲ ਬੋਲਿਆ ਜੀ ਇਹ ਸਾਡੇ ਨਾਲ ਮੌਜੂਦ ਆ ਜੀ ਸਾਡੇ ਨਨਕਾਣਾ ਸਾਹਿਬ ਦੇ ਦੁਕਾਨਦਾਰ ਇਹ ਆਪਣੇ ਬਾਰੇ ਦੱਸਣਗੇ ਕਿ ਅਸੀਂ ਇਹਨਾਂ ਨੂੰ ਸੌਦਾ ਕਿੱਦਾਂ ਦਿੰਦੇ ਮਹਿੰਗਾ ਦਿੰਦੇ ਕਿ ਸਸਤਾ ਦਿੰਦੇ ਅਸੀਂ ਬਿਲਕੁਲ ਇਹਨਾਂ ਨੂੰ ਮੁਹੱਬਤ ਕਰਕੇ ਹਰ ਸਾਲ ਮੇਰੇ ਕੋਲ ਆਉਂਦੇ ਨੇ ਪੂਰੀ ਕੰਟਰੀ ਦੇ ਆਉਂਦੇ ਨੇ ਬੜੀ ਮੁਹੱਬਤ ਨਾਲ ਔਰ ਯਕੀਨ ਕਰੋ ਸਪੈਸ਼ਲ ਤੁਹਾਨੂੰ ਫੋਨ ਕਰ ਕਹਿੰਦੇ ਜੀ VIP ਗੁੱਡ ਯਾਰ ਚੀਜ਼ ਅੱਛੀ ਵੇਚਦੇ ਯਾਨੀ ਕਿ ਕੋਸ਼ਿਸ਼ ਕਰੀਦੀ ਆ ਕਿ ਅੱਛੇ ਲਫਾਜ਼ਾਂ ਨਾਲ ਬੰਦਾ ਯਾਦ ਕਰੇ ਜ਼ਿੰਦਗੀ ਇਹਦਾ ਨਾਮ ਆ ਲਾਈਫ ਇਹ ਲਾਈਫ ਆ ਭਾਵੇਂ ਕਿਸੇ ਮਦਦ ਦਾ ਬੰਦਾ ਹੋਵੇ ਲਾਈਫ ਉਹਦੀ ਇਹ ਹੋਣੀ ਚਾਹੀਦੀ ਆ ਧੋਖਾ ਨਹੀਂ ਚੰਗਾ ਅਸੀਂ ਤੁਹਾਨੂੰ ਜਦੋਂ ਵੀ ਕੀਤਾ ਤੁਹਾਨੂੰ ਵੈਲਕਮ ਕੀਤਾ ਅਸੀਂ ਬੜੀ ਉਹ ਤਾਂ ਉਹਨਾਂ ਨੇ ਭਾਈ ਖੁੱਲਾ ਇਤਰਾਫ ਕੀਤਾ ਹਾਂਜੀ ਹਾਂਜੀ ਇਨਸਾਨੀਅਤ ਇੱਕ ਧਰਮ ਹੈ ਧਰਮ ਬਾਕੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਵੀ ਨੇ ਵੀ ਕਹਿਤਾ ਸੀ ਨਾ ਗਾ ਹਮ ਹਿੰਦੂ ਨਾ ਹਮ ਮੁਸਲਮਾਨ ਹੈਨਾ ਨਾ ਮੇਰਾ ਨਾਮ ਬਸ ਕਹੀ ਆ ਤੇ ਬਸ ਉਹੀ ਆ ਇਨਸਾਨੀਅਤ ਇੱਕ ਧਰਮ ਹੈ ਜੇ ਸਮਝੋ ਕੋਈ ਤੇ ਪੂਰੀ ਦੁਨੀਆ ਤੇ ਹੁਸਨ ਅਖਲਾਕ ਮੰਨਿਆ ਜਾਂਦਾ ਵਾ ਜਿੱਥੇ ਮਰਜ਼ੀ ਚਲੇ ਜਾਓ ਤੇ ਕਿਸੇ ਮਜ਼ਹਬ ਚਲੇ ਜਾਓ ਠੀਕ ਜੇ ਬੁਰਾਈ ਨੂੰ ਹਰ ਬੰਦਾ ਕਹਿੰਦਾ ਬੁਰਾਈ ਆ ਬੁਰਾਈ ਸਮਝਿਆ ਜਾਂਦਾ ਵਾ ਕਿਸੇ ਮਜ਼ਹਬ ਦਾ ਬੰਦਾ ਹੋਵੇ ਅੱਛਾ ਹੁਣ ਤੁਸੀਂ ਕੀ ਦੱਸੋਗੇ ਜਾ ਕੇ ਹਾਂਜੀ ਮੈਂ ਇਹੀ ਦੱਸੂਗੀ ਮੈਂ ਤਾਂ ਇਕੱਲੀ ਗਈ ਹੁਣ 10-10 ਜਾਣੀਆਂ ਬੀਬੀਆਂ ਹੋਰ ਜਾਣ ਉੱਥੇ ਬਹੁਤ ਬਹੁਤ ਪਿਆਰ ਮਿਲਦਾ ਉੱਥੇ ਬਜ਼ੁਰਗ ਵੀ ਜਾਓ ਸਭ ਕੁੜੀਆਂ ਬੱਚੇ ਸਭ ਜਾਓ ਬਹੁਤ ਪਿਆਰ ਮਿਲਦਾ ਆਪਣੇ ਬੱਚਿਆਂ ਨੂੰ ਵੀ ਇਹੋ ਕੋਸ਼ਿਸ਼ ਕਰਾਂਗੇ ਕਿ ਹੁਣ ਪਹਿਲਾਂ ਤੁਸੀਂ ਸਾਨੂੰ ਭੇਜਿਆ ਹੁਣ ਤੁਸੀਂ ਜਾਓ ਹਾਂਜੀ ਬਸ ਉਹਨਾਂ ਨੂੰ ਵੀ ਕਹੋ ਆਉਣ ਕਿ ਉਹਨਾਂ ਨੂੰ ਪਤਾ ਲੱਗੇ ਪਾਕਿਸਤਾਨੀਆਂ ਦੀ ਕੀ ਮੁਹੱਬਤ ਆ ਸਾਡੀ ਦੇਖੋ ਜੀ ਬੇਟਾ ਸਾਡਾ ਹੁੰਦਾ ਨਿਊਜ਼ੀਲੈਂਡ ਉਹ ਮੈਨੂੰ ਕਹਿ ਰਿਹਾ ਸੀ ਕਿ ਜੇ ਮੇਰਾ ਮੌਕਾ ਮਿਲ ਗਿਆ ਤਾਂ ਮੈਂ ਤੁਸੀਂ ਉੱਥੇ ਪਹੁੰਚੋ ਤਾਂ ਮੈਂ ਉੱਥੋਂ ਸਿੱਧਾ ਟਿਕਟ ਲੈ ਕੇ ਉੱਥੇ ਆਉਣਾ ਆ ਨਨਕਾਣਾ ਸਾਹਿਬ ਵੀ ਤੁਹਾਨੂੰ ਮਿਲਾਂਗਾ ਆ ਕੇ ਹੁਣ ਜਦੋਂ ਤੁਸੀਂ ਦੱਸਿਆ ਹਨਾ ਉਹ ਐਕਸਾਈਟਮੈਂਟ ਹੋਰ ਜ਼ਿਆਦਾ ਹੋ ਗਈ ਹਾਂ ਤੇ ਉਹ ਹੁਣ ਹੋਰ ਸਿਸਟਮ ਉਹ ਮੈਨੂੰ ਇੱਥੋਂ ਦਾ ਕਹਿੰਦਾ ਸੀ ਕਹਿੰਦਾ ਸੀ ਹੋ ਸਕਦਾ ਤੁਹਾਨੂੰ ਮੈਂ ਉੱਥੇ ਹੀ ਨਨਕਾਣਾ ਸਾਹਿਬ ਵੀ ਮਿਲਾਂਗਾ ਉਹ ਉਹਨੂੰ ਮਤਲਬ ਕਿ ਚਾਹਵਨ ਹੈ ਸਾਡੇ ਨਾਲ ਜੀ ਚੜ੍ਹਦੇ ਪੰਜਾਬ ਤੋਂ ਆਏ ਹੋਏ ਦਿਲਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਆ ਇਹ ਵੀ ਸਾਡੇ ਵੀਰ ਇੱਥੇ ਗੁਰਪੁਰਬ 'ਤੇ ਆਏ ਆ ਇਹਨਾਂ ਕੋਲ ਵੀ ਆਪਾਂ ਪੁੱਛਣਾ ਆ ਕਿ ਇਹ ਪਹਿਲੀ ਵਾਰੀ ਆਏ ਜਾਂ ਪਹਿਲੇ ਵੀ ਆ ਚੁੱਕੇ ਆ ਜੀ ਪਹਿਲੇ ਤਾਂ ਵੈਲਕਮ ਕਰਦੇ ਹਾਂ ਜੀ ਹਾਂਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਕ ਪਿੰਡ ਪੰਜਾਬ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਅਤੇ ਜਿਹੜੇ ਆਪਣੇ 1947 ਪਾਰਟੀਸ਼ਨ ਦੇ ਵਿਛੜੇ ਲੋਕਾਂ ਦਾ ਆਪਸ ਵਿੱਚ ਹੀ ਮੇਲ ਕਰਾ ਰਹੇ ਨੇ ਇਹ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਕੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਥਾਨ 'ਤੇ ਪਹੁੰਚਣ 'ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਜੀ ਪਹਿਲੀ ਵਾਰੀ ਆਏ ਹਾਂਜੀ ਮੈਂ ਪਹਿਲੀ ਵਾਰੀ ਆਇਆ
ਅੱਛਾ ਕਿਦਾਂ ਲੱਗਾ ਪਹਿਲੀ ਵਾਰੀ ਆ ਕੇ ਪਾਕਿਸਤਾਨੀ ਲੋਕਾਂ ਨੂੰ ਦੇਖਿਆ ਪਾਕਿਸਤਾਨ ਦੀ ਆਵਾਮ ਨੂੰ ਦੇਖਿਆ ਆਪਣੇ ਵਰਗੀ ਪੰਜਾਬੀ ਬੋਲਦੇ ਨੂੰ ਵੇਖਿਆ ਬਹੁਤ ਵਧੀਆ ਲੱਗਿਆ ਜੀ ਉਪਰਾ ਲੱਗਿਆ ਹੀ ਨਹੀਂ ਹੈ ਜਾਣੀ ਐਂ ਲੱਗਿਆ ਵੀ ਆਪਣੇ ਉਧਰੇ ਫਿਰਦੇ ਆ ਜੀ ਹਿੰਦੁਸਤਾਨ ਚ ਹਾਂਜੀ ਹਾਂ ਕੋਈ ਦੁਕਾਨ ਤੋਂ ਸ਼ਾਇ ਲੈਣ ਲੱਗਿਆ ਲੱਗਾ ਹੋਵੇ ਵੀ ਸਾਨੂੰ ਯਾਰ ਸਮਝਾਉਣਾ ਨਹੀਂ ਆਇਆ ਦੁਕਾਨਦਾਰ ਨੂੰ ਨਾ ਜਿਹਨੂੰ ਕੋਈ ਫਰਕ ਹੀ ਨਹੀਂ ਕੋਈ ਆਪਣੀ ਉਹੀ ਬੋਲੀ ਬੋਲਦੇ ਨੇ ਉਹੀ ਭਾਸ਼ਾ ਹੈ ਵੀਰ ਜੀ ਆਹ ਚੀਜ਼ ਦਿਓ ਫਲਾਣੀ ਚੀਜ਼ ਦਿਓ ਆਹ ਧਮਕਾ ਦਿਓ ਕੋਈ ਚੱਕਰ ਹੀ ਨਹੀਂ ਹੈਗਾ ਜੀ ਕੋਈ ਹਾਂਜੀ ਬਹੁਤ ਵਧੀਆ ਲੱਗਿਆ ਜੀ ਬਹੁਤ ਪਿਆਰ ਕਰਿਆ ਲੋਕਾਂ ਨੇ ਜਿੰਨੀ ਦੇਰ ਆਪਾਂ ਇੱਥੇ ਆਏ ਨਹੀਂ ਸੀਗੇ ਉਦੋਂ ਕੀ ਸੋਚ ਸੀਗੀ ਉਦੋਂ ਤਾਂ ਬਸ ਮਨ 'ਚ ਆਏ ਸੀਗਾ ਵੀ ਪਤਾ ਨਹੀਂ ਉਹ ਧਰਤੀ ਹੁਣ ਸਾਡੇ ਪੁਰਖੇ ਤਾਂ ਇੱਧਰੋਂ ਗਏ ਸੀਗੇ ਜੀ ਅਤੇ ਬਾਕੀ ਸਾਡੇ ਮਨ 'ਚ ਤਾਂ ਆਏ ਸੀਗਾ ਵੀ ਪਤਾ ਨਹੀਂ ਉੱਧਰ ਕਿਹੋ ਜਿਹਾ ਮਾਹੌਲ ਹੋਊਗਾ ਕਿਹੋ ਜਿਹੇ ਲੋਕ ਹੋਣਗੇ ਵੀ ਪਤਾ ਨਹੀਂ ਬੋਲੀ ਕੀ ਬੋਲਦੇ ਹੋਣਗੇ ਉਰਦੂ ਬੋਲਦੇ ਹੋਣਗੇ ਜਾਂ ਕੀ ਬੋਲਦੇ ਹੋਣਗੇ ਇਹ ਤਾਂ ਇਹ ਪਤਾ ਨਹੀਂ ਸੀਗਾ ਵੀ ਮਤਲਬ ਵੀ ਲਹਿੰਦੇ ਪੰਜਾਬ ਵਾਲੇ ਵੀ ਆਪਣੀ ਬੋਲੀ ਆ ਵੀ ਆਪਣੇ ਪੰਜਾਬ ਆ ਉਹ ਆਪਣੀਆਂ ਗਾਲਾਂ ਵੀ ਇੱਕ ਨੇ ਜੀ ਸਹੀ ਗੱਲ ਹੈ ਅੱਛਾ ਆਪਾਂ ਉੱਥੇ ਕਿਹੜੇ ਏਰੀਏ ਤੋਂ ਮੈਂ ਜੀ ਡਿਸਟ੍ਰਿਕਟ ਸ੍ਰੀ ਫਤਿਹਗੜ੍ਹ ਸਾਹਿਬ ਪਿੰਡ ਹੈਗਾ ਮੇਰਾ ਸਿਰਾਜ ਮਾਜਰਾ ਅੱਛਾ ਮੰਡੀ ਗੋਬਿੰਦਗੜ੍ਹ ਖੰਨੇ ਦੇ ਬਸੀ ਪਠਾਣਾ ਦੇ ਨਜ਼ਦੀਕ ਪੈਂਦਾ ਜੀ ਹਾਂਜੀ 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 ਅੱਛਾ ਇੱਥੋਂ ਆਪਣੇ ਬਟਕੇ ਕਿਹੜੀ ਜਗ੍ਹਾ ਤੋਂ ਗਏ ਇੱਥੋਂ ਗਏ ਨੇ ਜੀ ਆਪਣੇ ਚੱਕ ਨੰਬਰ 528 ਜ਼ਿਲ੍ਹਾ ਲੈਲਪੁਰ ਤਹਿਸੀਲ ਸਮੁੰਦਰੀ ਨੀਅਰ ਸਲੂਣੀ ਝਾਲ ਫੈਸਲਾਬਾਦ ਹੁਣ ਤਾਂ ਸ਼ਾਇਦ ਫੈਸਲਾਬਾਦ ਬਣ ਗਿਆ ਜੀ ਹਾਂਜੀ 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 ਅੱਛਾ ਕੀ ਦੱਸਦੇ ਹੁੰਦੇ ਸੀ 528 ਦੀਆਂ ਗੱਲਾਂ ਬਾਤਾਂ ਉਹ ਦੱਸਦੇ ਹੁੰਦੇ ਵੀ ਬਹੁਤ ਪਿਆਰ ਸੀਗਾ ਵੀ ਕੋਈ ਇੱਕਣ ਗੱਲਬਾਤ ਹੈ ਹੀ ਨਹੀਂ ਸੀ ਕੋਈ ਸਭ ਵਿਆਹਾਂ ਸ਼ਾਦੀਆਂ 'ਚ ਆਉਂਦੇ ਜਾਂਦੇ ਮਿਲਦੇ ਵਰਤਦੇ ਸੀ ਵੀ ਕੋਈ ਚੱਕਰ ਨਹੀਂ ਸੀ ਵੀ ਜਦ ਇੱਥੋਂ ਗਏ ਹਾਂ ਵੀ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪਰਿਵਾਰ ਦਾ ਵੀ ਐਂ ਬਹੁਤ ਵਧੀਆ ਤਰੀਕੇ ਨਾਲ ਛੱਡ ਕੇ ਆਏ ਨੇ ਬੱਲੋ ਦੀ ਹੈਡ ਤੱਕ ਹਾਂਜੀ ਹੁਣ ਕੀ ਸੁਨੇਹਾ ਦਿਓਗੇ ਆਪਣੇ ਹਮ ਉਮਰਾਂ ਨੂੰ ਜਾਂ ਆਪਣੇ ਤੋਂ ਛੋਟਿਆਂ ਨੂੰ ਮੈਂ ਤਾਂ ਇਹੀ ਸੁਨੇਹਾ ਦਊਂਗਾ ਵੀ ਤੁਸੀਂ ਆਪਣੇ ਪਾਕਿਸਤਾਨ ਜਾਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਦਰਸ਼ਨ ਕਰਕੇ ਆਓ ਵੀਜ਼ਾ ਲਵਾ ਕੇ ਜਾਓ ਕੋਈ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ ਵੀ ਕਿਸੇ ਹੋਰ ਕੰਟਰੀ ਦਾ ਵੀਜ਼ਾ ਨਾ ਮਿਲਿਆ ਵੀ ਬਹੁਤ ਮਿਲਣਸਾਰ ਲੋਕ ਨੇ ਲੋਕਾਂ ਨੂੰ ਜਾ ਕੇ ਮਿਲੋ ਆਪਣੇ ਭੈਣ ਭਰਾਵਾਂ ਦਾ ਸਾਂਝ ਵੱਧਦੀ ਹੈ ਜੀ ਪਿਆਰ ਵੱਧ ਹੈ ਨਹੀਂ ਜੀ ਨਹੀਂ ਇਹ ਤਾਂ ਗਲਤ ਹੈ ਜੀ ਹੁਣ ਕਿਸਾਨਾਂ ਸਾਹਿਬ ਮੈਂ ਇਸ ਕਰਕੇ ਮੈਂ ਹੁਣ ਪਾਕਿਸਤਾਨ ਦਾ ਫਸਟ ਟਾਈਮ ਮੈਂ ਆਪਣਾ ਪਾਸਪੋਰਟ ਮੈਂ ਪਾਕਿਸਤਾਨ ਨੂੰ ਲਾਇਆ ਇਹ ਤੋਂ ਬਾਅਦ ਜਾ ਕੇ ਮੈਂ ਕੈਨੇਡਾ ਦਾ ਲਾਉਣਾ ਜੀ ਹਾਂ ਇਹ ਤੋਂ ਬਾਅਦ ਕੈਨੇਡਾ ਦਾ ਲਾਉਣਾ ਜੀ ਮੈਂ ਦੇਖੋ ਜਿਹੜਾ ਬਾਬੇ ਦੇ ਦਰ ਤੇ ਆ ਗਏ ਕਦੇ ਮੇਰਾ ਗਾਂ ਵੀਜ਼ਾ ਨਹੀਂ ਲੱਗਣਾ ਉਹਦੇ ਮਨ ਦੀ ਕਮਜ਼ੋਰੀ ਆ ਹਾਂਜੀ ਹਾਂ ਉਹ ਤਾਂ ਮਨ ਦੀ ਕਮਜ਼ੋਰੀ ਸਮਝ ਆ ਜੀ ਆਪੋ ਆਪਣੀ ਹੁਣ ਆਪਾਂ ਇਹੀ ਚੀਜ਼ ਨੂੰ ਤਾਂ ਮੈਂ ਕਰਨਾ ਵੀ ਆਪਣੇ ਜਾ ਕੇ ਮੈਂ ਦੱਸਣਾ ਵੀ ਇਹ ਵੀ ਮੈਂ ਪਾਕਿਸਤਾਨ ਜਾ ਕੇ ਆਇਆ ਸੀ ਉਹ ਤੋਂ ਬਾਅਦ ਵੀ ਮੈਨੂੰ ਹੁਣ ਕੈਨੇਡਾ ਦਾ ਵੀਜ਼ਾ ਮਿਲ ਗਿਆ ਫਿਰ ਮੈਂ ਦਿਖਾਊਂਗਾ ਵੀ ਆਹ ਦੇਖ ਲਓ ਵੀਜ਼ਾ ਮਿਲਿਆ ਕੈਨੇਡਾ ਦਾ ਵੀ ਇਹੋ ਜਿਹਾ ਕੋਈ ਚੱਕਰ ਨਹੀਂ ਖੁੱਲ੍ਹਾ ਤਜ਼ਾਦ ਆ ਨਾ ਕਿ ਬਾਬੇ ਤੁਹਾਡੇ ਅਕੀਦੇ ਦੇ ਮੁਤਾਬਕ ਤੁਸੀਂ ਆਪਣੇ ਬਾਬੇ ਕੋਲ ਦੁਆਵਾਂ ਮੰਗਦੇ ਆ ਅਰਦਾਸਾਂ ਕਰਦੇ ਆ ਤੇ ਉਹਦੇ ਦਰ ਤੇ ਆਉਣ ਲੱਗੇ ਡਰਦੇ ਵੀ ਯਾਰ ਇੱਥੇ ਚੱਲ ਗਏ ਤਾਂ ਸਾਡਾ ਕਿਸੇ ਹੋਰ ਮੁਲਕ ਦਾ ਵੀਜ਼ਾ ਨਹੀਂ ਲੱਗਣਾ ਇਹੀ ਤਾਂ ਲੋਕਾਂ ਦੀਆਂ ਮਨ ਦੇ ਵਿੱਚ ਸ਼ੱਕ ਆ ਜੀ ਲੋਕਾਂ ਦਾ ਬਾਬੇ ਦਰ ਦੇ ਨਾਨਕ ਤੇ ਆਈ ਹੋਵੇ ਤੇ ਹੋਰ ਕਿਸੇ ਮੁਲਕ ਦਾ ਵੀਜ਼ਾ ਨਾ ਲੱਗੇ ਤਾਂ ਕੋਈ ਗੱਲ ਹੋ ਨਹੀਂ ਸਕਦੀ ਹਾਂਜੀ ਹਾਂ ਹਾਂਜੀ ਹੋਰ ਕੋਈ ਗੱਲਬਾਤ ਜਿਹੜੀ ਇੱਥੋਂ ਦੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇ ਬਾਕੀ ਇੱਥੋਂ ਦੇ ਲੋਕ ਬਹੁਤ ਵਧੀਆ ਲੱਗੇ ਨੇ ਬਹੁਤ ਪਿਆਰ ਕਰਿਆ ਜੀ ਲੋਕਾਂ ਨੇ ਹਾਂਜੀ ਜਿੱਥੇ ਵੀ ਗਏ ਆ ਸਰਦਾਰ ਜੀ ਤੋਂ ਬਿਨਾ ਕੋਈ ਨਹੀਂ ਬੋਲਿਆ ਹਾਂਜੀ ਸਰਦਾਰ ਜੀ ਆਓ ਜੀ ਹਾਂਜੀ ਇੱਥੋਂ ਇਲਾਵਾ ਕਦੇ ਵੀ ਕਿਸੇ ਹੋਰ ਮੁਲਕ ਚ ਸ਼ਾਇਦ ਨਾ ਇੱਕ ਜੀ ਬਜ਼ੁਰਗ ਮਿਲਿਆ ਸਾਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਮੋੜ ਤੇ ਕਹਿੰਦਾ ਸਰਦਾਰ ਜੀ ਰੁਕਿਓ ਰੁਕਿਓ ਕਹਿੰਦਾ 2 ਮਿੰਟ ਖੜ ਜਾਓ ਕਹਿੰਦਾ ਵੀ ਮੈਂ ਤੁਹਾਡੀ ਬੱਟਾਂ ਵਾਲੀ ਪੱਗ ਦੇਖ ਕੇ ਵੀ ਹੁਣ ਮੈਂ ਜਥੇ ਨੇ ਸੱਚੇ ਸੌਦੇ ਤੋਂ ਮੁੜ ਕੇ ਆਉਣਾ ਮੈਂ ਸਾਰੇ ਦਰਸ਼ਨ ਕਰਕੇ ਜਾਣੇ ਨੇ ਵੀ ਫਿਰ ਘਰ ਜਾ ਕੇ ਮੈਂ ਰੋਣਾ ਉਹ ਹੁਸ਼ਿਆਰਪੁਰ ਦੇ ਸੀਗੇ ਉਹ ਸਾਡੇ ਜ਼ਿਲ੍ਹੇ ਦੇ ਹਾਂਜੀ ਹੁਸ਼ਿਆਰਪੁਰ ਦੇ ਸੀਗੇ ਉਹ ਬਜ਼ੁਰਗ ਹਾਂ ਛੋਟੇ ਜਿਹੇ ਕਰਦੇ ਸੀਗੇ ਜਾਣੀ ਸਾਨੂੰ 7 ਵਾਰ ਜੱਫੀ ਪਾ ਕੇ ਮਿਲੇ ਨੇ ਜੀ ਉਹ ਮੈਨੂੰ ਤੇ ਵੀਰ ਜੀ ਜਗਦੀਪ ਵੀਰ ਜੀ ਨੂੰ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਮੌਜੂਦ ਨੇ ਸਾਡੇ ਪਿਆਰੇ ਵੀਰ ਸਾਡੇ ਮਿੱਠੇ ਵੀਰ ਜਿਹੜੇ ਚੜ੍ਹਦੇ ਪੰਜਾਬ ਤੋਂ ਆਏ ਆ ਇਹਨਾਂ ਨਾਲ ਗੱਲਬਾਤ ਹੋਈ ਤੁਸੀਂ ਸੁਣੀ ਆ ਜੀ ਪਿਆਰ ਦਾ ਸੁਨੇਹਾ ਇਸੇ ਤਰ੍ਹਾਂ ਹੀ ਦਿੰਦੇ ਰਹਾਂਗੇ ਸਾਡੇ ਨਾਲ ਜੁੜੇ ਰਹੋ ਜੀ ਰੱਬ ਰਾਖਾ